सत श्री अकाल जी, ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਵੱਡੀ ਅਪਡੇਟ ਲੈ ਕੇ ਆਏ। ਜੀ ਹਾਂ, ਅਪਡੇਟ ਜੁੜੀ ਇੱਕ ਪੰਜਾਬੀ ਮੂਵੀ ਨਾਲ। ਜਿਵੇਂ ਅਸੀਂ ਦੇਖਦੇ ਹਾਂ ਕਿ ਸਾਊਥ ਦੀਆਂ ਫਿਲਮਾਂ ਦੇ ਵਿੱਚ ਪੁਰਾਣੇ ਇਤਿਹਾਸ 'ਤੇ ਫਿਲਮਾਂ ਬਣਾ ਬਣਾ ਕੇ ਬਹੁਤ ਹਿੱਟ ਹੋਈਆਂ ਨੇ, ਅਤੇ ਇਸ ਨੂੰ ਲੈ ਕੇ ਇੱਕ ਪੰਜਾਬੀ ਮੂਵੀ ਅਨਾਊਂਸ ਕੀਤੀ ਗਈ ਹੈ। ਜੀ ਹਾਂ, ਪੁਰਾਣੇ ਇਤਿਹਾਸ 'ਤੇ। ਇਸ ਮੂਵੀ ਦਾ ਨਾਮ ਹੈ ਮੋੜ। ਜੀ ਹਾਂ, ਇਸ ਮੂਵੀ ਦਾ ਨੇਮ ਹੈ ਮੋੜ, ਲੈਂਦੀ ਰੁੱਤ ਦੇ ਨਾਇਕ। ਜੀ ਹਾਂ, ਇਸ ਮੂਵੀ ਦੇ ਵਿੱਚ ਐਮੀ ਵਿਰਕ ਅਤੇ ਦੇਵ ਖਰੋੜ ਮੇਨ ਲੀਡ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਜੀ ਹਾਂ, ਐਮੀ ਵਿਰਕ ਜੱਟ ਜੂਣਾ ਮੋੜ ਦੇ ਕਿਰਦਾਰ ਨਜ਼ਰ ਆਉਣਗੇ, ਅਤੇ ਦੇਵ ਖਰੋੜ ਉਹਨਾਂ ਦੇ ਭਰਾ ਦੇ ਕਿਰਦਾਰ 'ਚ। ਜੀ ਹਾਂ, ਇਹ ਜੱਟ ਜੂਣਾ ਮੋੜ ਦੀ ਜ਼ਿੰਦਗੀ ਜ਼ਾਹਿਰ ਵਾ। ਅਤੇ ਇਸ ਮੂਵੀ ਵਿੱਚ ਹੋਰ ਵੀ ਕਈ ਕਲਾਕਾਰ ਨਜ਼ਰ ਆਉਣਗੇ। ਜਿਵੇਂ ਗੱਲ ਕਰੀਏ ਹੋਰ ਕਿਰਦਾਰਾਂ ਬਾਰੇ, ਅਤੇ ਵਿਕਰਮਜੀਤ ਵਿਰਕ, ਕੁਲਜਿੰਦਰ ਸਿੰਘ ਸਿੱਧੂ ਅਤੇ ਹੋਰ ਵੀ ਕਈ ਕਿਰਦਾਰ ਨਜ਼ਰ ਆਉਣਗੇ। ਅਤੇ ਮੇਨ ਲੀਡ ਫੀਮੇਲ ਦੇ ਵਿੱਚ ਸੋਨਮ ਬਾਜਵਾ ਨਜ਼ਰ ਆ ਸਕਦੇ ਨੇ। ਜੀ ਹਾਂ, ਸੋਨਮ ਬਾਜਵਾ ਮੇਨ ਫੀਮੇਲ ਰੀਡ 'ਚ ਨਜ਼ਰ ਆ ਸਕਦੇ ਨੇ। ਅਤੇ ਇਸ ਮੂਵੀ ਨੂੰ ਲਿਖਿਆ ਅਤੇ ਡਾਇਰੈਕਟ ਜਤਿੰਦਰ ਮੋਹਰ ਨੇ ਕੀਤਾ ਹੈ। ਜੀ ਹਾਂ, ਇਸ ਮੂਵੀ ਨੂੰ ਲਿਖਿਆ ਅਤੇ ਡਾਇਰੈਕਟ ਜਤਿੰਦਰ ਮੋਹਰ ਨੇ ਕੀਤਾ ਹੈ। ਅਤੇ ਇਸ ਮੂਵੀ ਦੀ ਰਿਲੀਜ਼ ਡੇਟ ਕਨਫਰਮ ਹੋ ਗਈ ਹੈ। ਇਹ ਮੂਵੀ 16 ਜੂਨ ਨੂੰ ਸਿਨੇਮਾਘਰਾਂ ਵਿੱਚ ਦੇਖਣ ਮਿਲੇਗੀ। ਜੀ ਹਾਂ, 16 ਜੂਨ ਨੂੰ ਵਰਲਡ ਵਾਈਡ ਰਿਲੀਜ਼ ਹੋਊਗੀ। ਅਤੇ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ